विरासत टीवी दे नाल जुड़े हुए आप सारे ही दर्शकों का प्रोग्राम साहित अते साहित्यकार विच स्वागत है। आप सारे नूं जी आइआं नूं आखदे आं मेरे वालों प्यार भरी सति श्री अकाल। आप जी वास्ते अरदास ते उम्मीद है कि परमात्मा अकाल पुरख अल्लाह ताला दे पाणे विच आप जिथे किते वी हो सोहणे ढंग दे नाल अपनी जिंदगी बतीत कर रहे होवोगे। सो प्रोग्राम दे विच जिवें असीं खास तौर ते गलबात करदे आं एक खास शख्सियत दे नाल जिन्हें साहित्य दे नाल अपनी कलम दे नाल समाज विच कुछ सेवा की है और खास तौर पर पंजाबी साहित्य जगत में कोई योगदान पाया है। सो जिवें साहित्य दीयां वख-वख विधावां हुंदियां ने इतिहासक पक्ष धार्मिक पक्ष जां होर कई पक्ष हुंदे ने जिहदे उत्ते कलम चलाई जांदी है और एक तरीका यह भी हुंदा है कि अखबारां दे जरिए अपनी गल जिहड़ी है उह लोकां तक पहुँचाउणी ते अखबारां दे विच भी अगे कई विशे हुंदे ने जिथे वह चलंत मुद्दों उत्ते गलबात हुंदी है उत्ते बहुत सारा मनोरंजन भरपूर जिहड़ा मटीरियल है समगरी है वह सानू पढ़न नू अखबारां दे जरिए मिलती है प्राप्त हुंदी है जो हर रोज़ सवेरे साडियां बरूहां उत्ते दस्तक दिंदी है। सो ऐसी ही शख्सियत ने सरदार अंग्रेज सिंह जी विरदी जो लंबे समय तो वख-वख पंजाबी दीयां अखबारां दे विच जो केवल पंजाब दे विच ही नहीं बल्कि देश और दुनिया दे विच जिथे भी पंजाबी रहिंदे ने और पंजाबी अखबारां छपदियां ने उत्थे उन्हां दी रचनावां लगातार छप रही ने। उत्थे वड्डी खास गल इह है कि उन्हां वल्लों लिखी हुई शाहमुखी विच रचनावां जिहड़ियां ने उह लहिंदे पंजाब दे विच वी छपदियां ने जिथे बहुत वड्डी गिणती पाठकां दी उन्हां नूं प्यार करदी है। बाकी गल्लां आपां उन्हां दे कोलों जाणदे आं। स्वागत करदे आं जी आइआं नूं जी प्रोग्राम दे विच। सति श्री अकाल। सति श्री अकाल जी। होर सेहत की हाल जी? ठीक ठाक वधिया। हमेशा ठीक ठाक रहो, चढ़दी कला दे विच रहो, परमात्मा अग्गे इहो अरदास और बेनती है हमेशा ही क्योंकि साहित्य की जिहड़ी सेवा करनी है एक बड़ी वड्डी सेवा हुंदी है और एक गॉड गिफ्टड जिहियां चीज़ां हुंदियां ने परमात्मा आप तुहानूं चुणदा आ। तुसीं कई वारी साहित्य नूं नहीं चुणदे, परमात्मा जां साहित्य तुहानूं आप चुणदा है कि तुसीं इहनूं लिखो और उस तरीके नाल लिखदे हो। पहलां तां मैं विरदी साहिब जानना चाहुंदा वी जिहड़ी लिखण वाले जिहड़ा ख्याल है इह किवें आया? लिखण दा एक्चुअली जिहड़ा ख्याल आ उह है तां वैसे इह बचपन दा ही क्योंकि लिखत जिहड़ी सीगी उह इक डायरी दे रूप दे विच ਆਪਾਂ ਡਾਇਰੀ ਲਿਖਦਾ ਸੀਗਾ ਮੈਂ ਛੋਟੇ ਹੁੰਦੇ ਤੋਂ ਅਤੇ ਉਹ ਜਿਹੜੀ ਚੀਜ਼ ਆ ਉਹ ਫਿਰ ਹੌਲੀ ਹੌਲੀ ਅੱਗੇ ਜਿਹੜੀ ਆ ਉਹ ਚੱਲਦੀ ਰਹੀ ਚੱਲਦੀ ਰਹੀ ਅਤੇ ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਪੜ੍ਹਾਈ ਦੇ ਵਿੱਚ ਵੀ ਬਿਜ਼ੀ ਰਿਹਾ ਅਤੇ ਪਰ ਫਿਰ ਵੀ ਉਹ ਜਿਹੜੀ ਇੱਕ ਮਨ ਦੇ ਅੰਦਰ ਸੀਗੀ ਕਿ ਆਪਾਂ ਕੁਛ ਲਿਖੀਏ ਅਤੇ ਉਹ ਉਹ ਫਿਰ ਉੱਭਰ ਕੇ ਬਾਹਰ ਆਏ ਅਤੇ ਉਦੋਂ ਫਿਰ ਮੈਂ ਆਪਣਾ ਸ਼ੁਰੂ ਕੀਤਾ ਕਿ ਲਿਖਣਾ ਚਾਹੀਦਾ ਵਾ ਅਤੇ ਉਹਦੇ ਵਿੱਚ ਮੈਨੂੰ ਸੀਗਾ ਕਿ ਕਹਾਣੀਆਂ ਜਿਹੜੀਆਂ ਵਾ ਜਾਂ ਫਿਲਮਸ ਦੇ ਜਿਹੜਾ ਕਿਉਂਕਿ ਉਹਦਾ ਸ਼ੌਂਕ ਸੀਗਾ ਜ਼ਿਆਦਾ ਅਤੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਥੋੜ੍ਹਾ ਜਿਹਾ ਲਿਖਣ ਵਾਲੇ ਜਿਹੜੇ ਬੰਦੇ ਆ ਉਹ ਥੋੜ੍ਹੇ ਜਿਹੇ ਘੱਟ ਆ, ਕਮੀ ਆ ਅਤੇ ਉਹਨੂੰ ਜ਼ਿਆਦਾ ਤਵੱਜੋ ਨਹੀਂ। ਮੈਂ ਦੇਖਿਆ ਵੀ ਇੰਨੀ ਜ਼ਿਆਦਾ ਤਵੱਜੋ ਬੋਲੀਵੁੱਡ ਨੂੰ ਦਿੰਦੇ ਆ ਅਤੇ ਉਹ ਫਿਰ ਮੇਰਾ ਜਿਹੜਾ ਰੁਝਾਨ ਸੀਗਾ ਫਿਰ ਮੇਰੀ ਜਿਹੜੀ ਲਿਖਤ ਸੀਗੀ ਉਹ ਮੈਂ ਫਿਰ ਸ਼ੁਰੂਆਤ ਜਿਹੜੀ ਸੀਗੀ ਇੱਕ ਫਿਲਮੀ ਲੇਖਕ ਦੇ ਤੌਰ 'ਤੇ ਮੈਂ ਆਪਣੀ ਸ਼ੁਰੂਆਤ ਸ਼ੁਰੂ ਕੀਤੀ ਸੀ। ਬਿਲਕੁਲ ਜੀ, ਬਹੁਤ ਵਧੀਆ। ਫਿਲਮੀ ਕਿਉਂਕਿ ਮੈਂ ਜਿਵੇਂ ਜ਼ਿਕਰ ਕੀਤਾ ਨਾ ਸ਼ੁਰੂਆਤ ਵਿੱਚ ਕਿ ਮਨੋਰੰਜਨ ਨਾਲ ਸੰਬੰਧਿਤ ਬਹੁਤ ਸਾਰੀ ਸਮੱਗਰੀ ਸਾਨੂੰ ਜਿਹੜੀ ਹੈ ਉਹ ਪ੍ਰਾਪਤ ਹੁੰਦੀ ਹੈ। ਉਹ ਮੇਰਾ ਇਸ਼ਾਰਾ ਇਸੇ ਪਾਸੇ ਸੀ ਕਿ ਫਿਲਮਾਂ ਦੇ ਬਾਰੇ ਰੌਚਕ ਤੱਥ ਜਾਂ ਰੌਚਕ ਗੱਲਾਂ ਸਾਨੂੰ ਪੜ੍ਹਨ ਨੂੰ ਮਿਲਦੀਆਂ ਨੇ ਅੰਗਰੇਜ਼ ਸਿੰਘ ਵਿਰਦੀ ਜੀ ਦੀ ਕਲਮ ਦੇ ਵਿੱਚੋਂ। ਅਤੇ ਪਰਿਵਾਰ ਦੇ ਵਿੱਚ ਕੋਈ ਹੋਰ ਵੀ ਸੀ ਜੋ ਪਹਿਲਾਂ ਲਿਖਦਾ ਸੀ ਜਾਂ ਜਿਹਦਾ ਸਾਹਿਤ ਪ੍ਰਤੀ ਰੁਝਾਨ ਹੋਵੇ? ਹਾਂਜੀ, ਮੇਰੇ ਫੈਮਿਲੀ ਦੇ ਵਿੱਚ ਲਿਖਣ ਦੀ ਤਾਂ ਨਹੀਂ ਸੀਗੀ, ਬਟ ਮੇਰੀ ਵੱਡੀ ਸਿਸਟਰ ਜਿਹੜੇ ਬੜੀ ਵੱਡੀ ਭੈਣ ਜੀ ਉਹਨਾਂ ਨੂੰ ਪੜ੍ਹਨ ਦਾ ਬੜਾ ਸ਼ੌਂਕ ਸੀਗਾ। ਉਹ ਜਦੋਂ ਬੁੱਕਸ ਉਹਨਾਂ ਨੇ ਨਾਵਲ ਪੜ੍ਹਨੇ, ਕਿਤਾਬਾਂ ਪੜ੍ਹਨੀਆਂ, ਕਹਾਣੀਆਂ ਦਾ ਸ਼ੌਂਕ ਸੀਗਾ ਉਹਨਾਂ ਨੂੰ ਅਤੇ ਉਹ ਜਿਹੜੀ ਉਹਨਾਂ ਨੂੰ ਜਦੋਂ ਪੜ੍ਹਦਿਆਂ ਨੂੰ ਦੇਖਦੇ ਹਾਂ ਫਿਰ ਮੇਰਾ ਵੀ ਜਿਹੜਾ ਝੁਕਾਅ ਸੀਗਾ ਉਹ ਸਾਹਿਤ ਵੱਲ ਹੋਇਆ। ਜਿੰਨੇ ਨਾਵਲ ਉਹ ਪੜ੍ਹਦੇ ਸੀਗੇ ਪਹਿਲਾਂ ਪੰਜਾਬੀ ਦੇ ਸਾਡੇ ਜਿਹੜੇ ਨਾਵਲ ਸੀਗੇ, ਜਦੋਂ ਉਹਨਾਂ ਪੜ੍ਹ ਲੈਣਾ ਫਿਰ ਮੈਂ ਵੇਟ ਕਰਨੀ ਵੀ ਕਦੋਂ ਇਹ ਨਾਵਲ ਇਹਨਾਂ ਦਾ ਖਤਮ ਹੁੰਦਾ ਅਤੇ ਉਸ ਤੋਂ ਬਾਅਦ ਉਹ ਨਾਵਲ ਮੈਂ ਪੜ੍ਹਾਂ। ਅਤੇ ਇੱਕ ਮੇਰੇ ਫਾਦਰ ਸਾਹਿਬ ਨੂੰ ਅਖਬਾਰ ਪੜ੍ਹਨ ਦਾ ਬੜਾ ਉਹ ਸੀਗਾ ਕਿ ਉਹ ਪੂਰੀ ਅਖਬਾਰ ਪੜ੍ਹਨੀ, ਫਿਰ ਅਸੀਂ ਉਹ ਦੇਖਣਾ ਉਹਨਾਂ ਨੂੰ ਪੜ੍ਹਦਿਆਂ ਨੂੰ ਵੀ ਇਹ ਅਖਬਾਰ ਆਪਣੀ ਜਿਹੜੀ ਆ ਰੋਜ਼ਾਨਾ ਦੀ ਜਿਹੜੀ ਉਹਨਾਂ ਦੀ ਰੂਟੀਨ ਸੀਗੀ ਕਿ ਉਹ ਅਖਬਾਰ ਪੜ੍ਹਦੇ ਸੀਗੇ। ਫਿਰ ਉਹਨਾਂ ਨੂੰ ਵੇਖ ਕੇ ਬਚਪਨ ਤੋਂ ਹੀ ਇਹ ਸਾਡਾ ਜਿਹੜਾ ਸੀਗਾ ਨਾ ਇਹ ਆਦਤ ਸਾਡੀ ਬਣ ਗਈ ਕਿ ਨਿਊਜ਼ ਪੇਪਰ ਜਿਹੜਾ ਪੰਜਾਬੀ ਦਾ ਅਖਬਾਰ ਸਾਡੇ ਘਰ ਆਉਂਦਾ ਸੀਗਾ ਅਜੀਤ, ਅਤੇ ਉਹਨੂੰ ਅਸੀਂ ਪੜ੍ਹਦੇ ਰਹੇ। ਫਿਰ ਉਹਦੇ 'ਚ ਜਿਹੜੇ ਆਰਟੀਕਲ ਆਉਂਦੇ ਸੀਗੇ ਫਿਲਮਸ ਦੇ ਨਾਲ ਸੰਬੰਧਿਤ ਕਹਾਣੀਆਂ ਉਹ ਪੜ੍ਹਨੀਆਂ, ਸੋ ਉਹ ਫਿਰ ਪੜ੍ਹ ਕੇ ਉਹ ਚੀਜ਼ ਜਿਹੜੀ ਨਾ ਉਹ ਮਨ ਦੇ ਅੰਦਰ ਇਸ ਤਰ੍ਹਾਂ ਜਿਹੜਾ ਉਹ ਸਾਹਿਤ ਜਿਹੜਾ ਅੰਦਰ ਚੱਲਦਾ ਗਿਆ। ਅਤੇ ਇੱਕ ਸਕੂਲ ਸਾਡਾ, ਮੈਂ ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਪੜ੍ਹਦਾ ਸੀ, ਉਹਦੇ ਨਾਲ ਹੀ ਲਾਇਬ੍ਰੇਰੀ ਸੀ, ਮੋਤੀ ਲਾਲ ਨਹਿਰੂ ਲਾਇਬ੍ਰੇਰੀ ਆ,
तो जो असी स्कूल जाना फिर उत्थे उन्होंने बच्चों का एक ना सह वक्रा विभाग बनाया बच्चों दताबा वो फिर असी जो सू टाइम मिलता अभी अद्धी छुट्टी या सवेरे असी जल्दी चल जाना तो वह फिर असी बाल विभाग च जाके उ बड़िया सोहनिया किताबा जिख साहित नाल अपने सिख क अपनी हिस्टरी के नाल रिलेटड वो किताबा पढ़निया असी जाके वह चीज़ा फिर मेरे अंदर जड़िया ना वो आंदियां गईयां ते इस तरह फिर शुरुआत जड़ी सी मेरी बिल्कुल बहुत वधिया जी क्योंकि ये मैं समझदा हुंदा भी जड़ी साहित्य की शुरुआत है ना कि परिवार दे विच साहित्य जरूर होना चाहिए है किसी भी रूप दे विच होवे अखबार रसाले के तौर पर जां किताबां दे तौर पर भी मैं समझदा भी जे साडे घर विच किसी नूं पढ़न जां लिखण दा शौक नहीं भी हैगा ना तां वी साहित्य जिहड़ा आ उह साडे घर विच जरूर होना चाहिए आ बड़िया कहानियां वा जिहड़ियां मतलब डायरी मेरे को काफी तीन चार जिहड़ियां डायरियां भर के रखियां वा ते ओह डायरी हजे भी चलदी आ ओह जदों फिर मैनूं कोई इंपोर्टेंट लगदा वा कि हां आ जिहड़ा वा वाकिया वापरिया वा मेरे जिंदगी दे विच घटना वा वो फिर मैं उहदे विच कलमबद्ध कर लैना अपनी डायरी दे विच इह चलदा पिया सिलसिला हजे भी बिल्कुल जी डायरी लिखना अपने आप दे विच इह ना इक बड़ी खास गल हैगी है और मैं इह समझदा विद्दी साहब कई वारी कि जे तुसीं अपना बीतिया मुड़ जिउणा चाहुंदे आ ना ते डायरी लिखो हाँ जी ते क्योंकि जदों तुसीं उह सारा कुछ वाकिया ताज तों 20 साल पहलां तुसीं इहनूं पढ़दे आ ना ते उह हूबहू जिहड़ा आ सामणे साडे अगे लिखत केड़ी सी और कित्थे छपी सी मेरी पहली लिखत मेरा झुकाव वैसे पंजाबी फिल्म ज्यादा पहली जिहड़ी मेरी लिखत सीगी वह लेंदे पंजाब दे कलाकार ते सीगी अच्छा जी सुधीर जी आ एक बड़े वड्डे उधर दे सुपरस्टार मने जांदे आ उहनां दे लेंदे पंजाब दा पहला सुपरस्टार इह पंजाबी ट्रिब्यून दे विच मेरा लेख जिहड़ा सीगा इह 2009 दे विच छपिया सीगा ते उत्थों फिर लिखत जिहड़ी सी मेरी शुरुआत होई फिर मेरा झुकाव सीगा कि इस तरह दे आपां कलाकारां नूं अगे लैके आईए जिहड़े कलाकारां नूं असीं नहीं जाणदे जिहड़े कलाकारां बारे सानूं नहीं पता ते ओह कलाकारां नूं अगे आपां देखीए जे लहिंदे पंजाब दे कलाकार आ ओह साडे चढ़दे पंजाब वालिआं नूं पता होणा चाहीदा कि चढ़दे पंजाब वाले भी जाणन कि लहिंदे पंजाब दे किहड़े महान कलाकार होए आ ते ओह फिर मेरी पहली लिखत जिहड़ी सीगी ना ओह सुपरस्टार सुधीर हैगे आ लाला सुधीर करके उहनां नूं जाणदे उहनां दे बारे सीगी ਜੋ ਕਾਫੀ ਪਸੰਦ ਕੀਤੀ ਗਈ ਫਿਲਮਾਂ ਵੀ ਦੇਖ ਰਹੀ ਹੋਣੀ ਉਧਰ ਦੀਆਂ ਪਹਿਲਾਂ ਹਾਂਜੀ ਉਹ ਮੇਰੀ ਵੈਸੇ ਆਦਤ ਆ ਕਿ ਜਦੋਂ ਮੈਂ ਲਿਖਦਾ ਵਾਂ ਉਹ ਫਿਰ ਜਿਹੜਾ ਕਲਾਕਾਰ ਹੁੰਦਾ ਉਹਦੇ ਬਾਰੇ ਆਪਣੇ ਆਪ ਨੂੰ ਉਹਦੇ ਨਾਲ ਜੋੜ ਲੈਣਾ ਤੇ ਫਿਰ ਉਹ ਚੀਜ਼ ਨੂੰ ਉਹਨੂੰ ਜਿੰਨੀ ਦੇਰ ਤੱਕ ਮੈਨੂੰ ਸੈਟੀਸਫੈਕਸ਼ਨ ਨਹੀਂ ਹੁੰਦੀ ਕਿ ਹਾਂ ਮੈਂ ਇਹਦੇ ਬਾਰੇ ਪੂਰਾ ਜਾਣ ਲਿਆ ਉਸ ਤੋਂ ਬਾਅਦ ਫਿਰ ਮੈਂ ਉਹ ਜਿਹੜੀ ਲਿਖਤ ਆ ਨਾ ਉਹਨੂੰ ਰੂਪ ਦਿੰਦਾ ਲਿਖਤ ਦਾ ਰੂਪ ਜਿਹੜਾ ਹਾਂਜੀ ਜੀ ਪੰਜਾਬੀ ਟ੍ਰਿਬਿਊਨ ਦੇ ਵਿੱਚੋਂ ਸਾਲ 2009 ਦੇ ਵਿੱਚ ਲਿਖਣ ਦਾ ਸਫ਼ਰ ਸ਼ੁਰੂ ਹੁੰਦਾ ਆ ਉਦੋਂ ਜਦੋਂ ਅਖ਼ਬਾਰ ਵਿੱਚ ਇੱਕ ਲਿਖਤ ਛਪਦੀ ਹੈ ਅਤੇ ਪਾਠਕਾਂ ਦੇ ਇੱਕ ਸਾਨੂੰ ਬੜਾ ਉਤਸ਼ਾਹ ਮਿਲਦਾ ਹੈ ਹਾਂਜੀ ਉਹ ਰਿਸਪੋਂਸ ਕਿੱਦਾਂ ਦਾ ਰਿਹਾ ਸੀ ਬਹੁਤ ਵਧੀਆ ਜੀ ਉਹ ਕਾਫ਼ੀ ਮੈਨੂੰ ਫੋਨ ਆਏ ਜਦੋਂ ਪਹਿਲੀ ਲਿਖਤ ਮੇਰੀ ਛਪੀ ਅਤੇ ਉਹ ਮੈਨੂੰ ਖੁਸ਼ੀ ਬੜੀ ਹੋਈ ਕਿ ਜਦੋਂ ਤੁਹਾਨੂੰ ਤੁਹਾਡੀ ਜਿਹੜੀ ਪਹਿਲੀ ਚੀਜ਼ ਹੁੰਦੀ ਆ ਉਹਦਾ ਤੁਹਾਨੂੰ ਚੰਗਾ ਤੁਹਾਨੂੰ ਰਿਸਪੋਂਸ ਮਿਲਦਾ ਅਤੇ ਫਿਰ ਉਹਨਾਂ ਨੇ ਫਿਰ ਮੈਨੂੰ ਕਈ ਪਾਠਕਾਂ ਨੇ ਸੁਝਾਅ ਵੀ ਦਿੱਤੇ ਕਿ ਤੁਸੀਂ ਪੰਜਾਬੀ ਫਿਲਮ ਪਰਸਨੈਲਿਟੀਜ਼ ਦੇ ਬਾਰੇ ਜਿਹੜਾ ਲਿਖਦੇ ਜੋ ਲਹਿੰਦੇ ਪੰਜਾਬ ਦੇ ਚੜ੍ਹਦੇ ਪੰਜਾਬ ਦੇ ਬਾਰੇ ਵੀ ਜਿਹੜਾ ਉਹ ਲਿਖੋ ਤੁਸੀਂ ਜਿਹੜੀਆਂ ਚੀਜ਼ਾਂ ਨਹੀਂ ਅੱਗੇ ਆਈਆਂ ਉਹਨਾਂ ਦੇ ਬਾਰੇ ਮਤਲਬ ਕਾਫ਼ੀ ਸੁਝਾਅ ਜਿਹੜੇ ਆ ਉਹ ਮੈਨੂੰ ਮਿਲੇ ਜਿਹੜੇ ਮੇਰੇ ਜ਼ਿੰਦਗੀ ਦੇ ਅੱਗੇ ਲਿਖਤ ਦੇ ਵਿੱਚ ਕੰਮ ਆਉਂਦੇ ਹੈਗੇ ਬਿਲਕੁਲ ਔਰ ਵਿਰਦੀ ਸਾਹਿਬ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਲਹਿੰਦੇ ਪੰਜਾਬ ਦੇ ਵਿੱਚ ਅਤੇ ਲਹਿੰਦੇ ਪੰਜਾਬ ਵਿੱਚ ਵੀ ਤੁਹਾਡੀ ਲਿਖਤਾਂ ਜਿਹੜੀਆਂ ਛਪ ਰਹੀਆਂ ਨੇ ਔਰ ਤੁਸੀਂ ਆਪਣੀ ਸਟੱਡੀ ਦੇ ਵਿੱਚ ਐਮ ਏ ਫਿਜ਼ਿਕਸ ਸ਼ਾਇਦ ਤੁਸੀਂ ਕੀਤੀ ਹਾਂਜੀ ਐਮ ਐਸ ਸੀ ਫਿਜ਼ਿਕਸ ਤੁਸੀਂ ਕੀਤੀ ਹੈ ਪਰ ਇਹ ਕਿਵੇਂ ਤੁਸੀਂ ਇਹਨੂੰ ਮਤਲਬ ਇਸ ਪਾਸੇ ਦਾ ਰੁਝਾਨ ਜਿਹੜਾ ਕਿੱਦਾਂ ਬਣਿਆ ਅਤੇ ਜਾਂ ਇੱਕ ਤੁਸੀਂ ਖਾਸ ਤੌਰ 'ਤੇ ਮੈਂ ਜਾਣਨਾ ਚਾਹੁੰਦਾ ਵੀ ਤੁਸੀਂ ਉਰਦੂ ਦੇ ਵਿੱਚ ਕਾਫ਼ੀ ਮੁਹਾਰਤ ਹਾਸਲ ਕੀਤੀ ਜੀ ਜੀ ਤਕਰੀਬਨ ਮੇਰੇ ਸਾਹਿਬ 3 ਡਿਗਰੀਆਂ ਨੇ ਤੁਹਾਡੇ ਕੋਲ ਹਾਂਜੀ ਉਰਦੂ ਦੇ ਵਿੱਚ ਜੀ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪਹਿਲਾਂ ਸਰਟੀਫਿਕੇਟ ਕੋਰਸ ਕੀਤਾ ਸੀ ਉਹ ਬੇਸਿਕ ਹੁੰਦਾ ਅੱਛਾ ਜੀ ਉਸ ਤੋਂ ਬਾਅਦ ਫਿਰ ਨੈਕਸਟ ਜਿਹੜਾ ਸਾਡੀ ਨੈਕਸਟ ਪੌੜੀ ਆ ਉਹ ਆ ਡਿਪਲੋਮਾ
वो एक साल का फिर उर्दू दे विच डिप्लोमा मैं किया, फिर उस तो बाद एडवांस डिप्लोमा वो भी है, मतलब जिन्ने इत्थे कोर्स सीगे वो मैं कर लिया सारे। उर्दू का शौक एक्चुअली आप अमृतसर च रहने ते इधर पाकिस्तान का जो चैनल है पी टी वी चैनल छोटे होंदे तो असीं देखते काफ़ी ड्रामे मशहूर ही उन्होंने तो उन्होंने ड्रामिया के मैं मेरे दिमाग च होंदा है कि जड़ा ये लिखते आ ये लिखते की है वो मैं पढ़ना चाहना वा भाई ये इन्हों की लिखत जड़ी है ना वो ते जिवें टीवी के उत्ते कुछ भी आ लिखा आंदा वा जां तो कोई भी आ जां वो की लिखते आ वो एक वो सी मन दे विच एक सीगा कि लेंदे पंजाब दी क्योंकि उन्होंने लैंग्वेज पंजाबी दे विच शाहमुखी है तो आपां नूं जे उन्हां दा साहित पढ़ना वा तो शाहमुखी सानूं जरूर आनी चाहिए तो इसलिए फिर मैं उस शाहमुखी जिहड़ी लेंदे पंजाब दे साहित नूं पढ़न लई वी ये फिर मैं उर्दू का जिहड़ा कोर्स सीगा ये कीता। शाहमुखी दे विच उधर भुलेखा अखबार हैगा एक पंजाबी दा ही हाँ जी उहदे विच मेरी जिहड़ी पहली लिखत सीगी उह सोहणी महिवाल ते सीगी उहनां उधर दी उह फिल्म सीगी पाकिस्तान दी उह फिल्म सीगी सोहणी महिवाल ते उहदे बारे फिर मैं एक जिहड़ी रिव्यू उह सीगा उह लिखिआ सीगा। उस तो बाद फिर उन्होंने अदाकारां दे अंजुमन जी बारे लिखिआ रेशमा जी बारे ते वक् वक् इस तरह वो छाप दियां गई हैं। फिर वो ट्रिब्यून च जड़ी मेरी लिखत होंदी सीगी ते उहदे विच कई जड़े सीगे भुलेखा अखबार दे पट साहब उन्हां दे जड़े एडिटर साहब वो जुड़े हुए फेसबुक ते वो फिर जो ट्रिब्यून दी वो मैं फेसबुक ते शेयर करदा ते फिर वो कह दिंदे वी इह लिखत नूं तुसीं शाहमुखी दे विच जिहड़ा वो करो खासकर गायकां दे रेशमा जी बारे शौकत अली जी बारे हाँ जी ते इस तरह आलम लोहार जी बारे ये सारिया लिखत जड़ियाँ ये मेरिया शाहमुखी भी छपियाँ जी। बिल्कुल जी ये बड़ी बड़ी गल हुंदी है कि असी जी पंजाबी साहित्य के नाल नाल पंजाबी जगत की सांझ जी है तो दो पंजाबां दी सांझ भी जी कायम करन दा एक मौका मिलता है जो तुसीं एक होर भाषा और वह भाषा जी पहला साडा हिस्सा रही है बिल्कुल साडी उधर का हिस्सा रही उधर की साडा हिस्सा रही एक सांझी जी जुबान सी शाहमुखी गुरमुखी ਪੰਜਾਬੀ ਜ਼ੁਬਾਨ ਸਾਂਝੀ ਸੀ ਉਹ ਸਾਰੇ ਉਦੋਂ ਇਹੀ ਬੋਲਦੇ ਹੁੰਦੇ ਸੀਗੇ ਬਿਲਕੁਲ ਜੀ ਇਹ ਅੱਜ ਵੀ ਜੀ ਜੀ ਇਹ ਮੈਂ ਤੇ ਇਹੀ ਚਾਹੁੰਦਾ ਵਾਂ ਕਿ ਜਿਵੇਂ ਆਪਣੇ ਚੜ੍ਹਦੇ ਪੰਜਾਬ ਵਾਲੇ ਆ ਉਹਨਾਂ ਨੂੰ ਸ਼ਾਹਮੁਖੀ ਸਿੱਖ ਲੈਣੀ ਚਾਹੀਦੀ ਹੈ ਤੇ ਲਹਿੰਦੇ ਪੰਜਾਬ ਵਾਲੇ ਜਿਹੜੇ ਆ ਉਹਨਾਂ ਨੂੰ ਆਪਣੀ ਗੁਰਮੁਖੀ ਸਿੱਖਣੀ ਚਾਹੀਦੀ ਹੈ ਕਿਉਂਕਿ ਦੋਵਾਂ ਪੰਜਾਬਾਂ ਦੇ ਵਿੱਚ ਸਾਂਝ ਤਾਂ ਹੀ ਪੜੂੰਗੀ ਜੇ ਆਪਾਂ ਸਾਹਿਤ ਨੂੰ ਜਿਹੜਾ ਵਾ ਨਾ ਉਹ ਪੜਾਂਗੇ ਕਿ ਉੱਧਰ ਕਿਹੜਾ ਸਾਹਿਤ ਕੀ ਛਾਪ ਰਿਹਾ ਵਾ ਆਪਣੇ ਵੱਲ ਕੀ ਛਾਪ ਰਿਹਾ ਉਹ ਜਦੋਂ ਇੱਕ ਦੂਜੇ ਵੱਲ ਆਪਾਂ ਐਕਸਚੇਂਜ ਕਰਾਂਗੇ ते फिर मैनू लगता कि एक दूजे दे नाल आपां पंजाबीयत जिहड़ी साडी आ उह उहनू ज़्यादा बढ़ावा मिलेगा ये मेरी सोच आ। अमीर सभ्यता आ साडा सभ्याचार आ साडीआं परंपरावां क्योंकि उह सारा कुछ सांझा हुंदा सीगा 47 तों पहलां और वो बहुत असीं उदों गवाया बहुत कुछ गवाया ते बहुत कुछ वड्डा संताप असीं अपने पिंडे ते वी हंडाया आ जो कि ना भुल्लण योग आ। ठीक है आने वालियां पीढ़ियां विच इक जनरेशन गैप पैंदा आ पर फिर भी अपने इतिहास हमेशा याद रहिंदा आ जे असीं याद रखना चाहिए क्योंकि बहुत कुछ होया 47 विच जिहड़ी साडी आपसी भाईचारक सांझ टुट्टी उत्थे साडा सभ्याचार वंडिया गया साडे धार्मिक स्थान वंडे गए साडा साहित जे गल करिए अज असीं उहनां दा नहीं पढ़ सकदे बिल्कुल उह साडा नहीं पढ़ सकदे सो साहित विच वी इक वड्डी वंड जिहड़ी है ਉਹ ਕਿਸੇ ਨਾ ਕਿਸੇ ਰੂਪ ਵਿੱਚ ਆ ਖਲੋਤੀ। ਸੋ ਵਿਦਵ ਤੁਸੀਂ ਨਾਲ ਜੋਬ ਕਰਦੇ ਹੋ ਹਾਂਜੀ ਸਕੂਲ ਦੇ ਵਿੱਚ ਤੇ ਫਿਰ ਸਮਾਂ ਕਿੱਦਾਂ ਕਰਦੇ ਬੈਲੈਂਸ ਆਪਣਾ? ਇਹ ਸਮਾਂ ਜੀ ਜਦੋਂ ਸ਼ੌਂਕ ਹੁੰਦਾ ਵਾ ਉਹ ਫਿਰ ਸਮਾਂ ਆਪਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਉਹ ਕੱਢ ਹੀ ਲਈਦਾ ਵਾ ਸਕੂਲੋਂ ਫਿਰ ਆ ਕੇ ਰਾਤ ਨੂੰ ਥੋੜ੍ਹਾ ਜਿਹਾ ਪਰਿਵਾਰ ਵੱਲੋਂ ਸਹਿਯੋਗ ਮਿਲਦਾ ਤੇ ਫਿਰ ਸ਼ਾਮ ਨੂੰ ਜਾਂ ਕਦੀ ਛੁੱਟੀ ਮਿਲਦੀ ਆ ਕਿਸੇ ਦਿਨ ਉਸ ਦਿਨ ਫਿਰ ਇਸ ਤਰ੍ਹਾਂ ਕਰਕੇ ਇੱਕ ਆਰਟੀਕਲ ਨੂੰ ਕਾਫ਼ੀ ਟਾਈਮ ਮੇਰਾ ਵੈਸੇ ਲੱਗ ਜਾਂਦਾ ਜੇ ਮੇਰੇ ਕੋਲ ਇੱਧਰ ਜੋਬ ਦੇ ਤੋਂ ਮੈਂ ਵਿਹਲਾ ਹਾਂ ਤਾਂ ਫਿਰ ਤਾਂ ਮੈਂ ਕਾਫ਼ੀ ਲਿਖਤ ਦੇ ਵਿੱਚ ਲਿਖਣ ਦੇ ਵਿੱਚ ਕਾਫ਼ੀ ਲਿਖ ਸਕਦਾ ਹਾਂ ਬਟ ਕਿਉਂਕਿ ਮੇਰੇ ਕੋਲ ਸਮਾਂ ਥੋੜ੍ਹਾ ਜਿਹਾ ਲਿਮਿਟਡ ਹੁੰਦਾ ਅਤੇ ਇਸ ਕਰਕੇ ਉਹ ਫਿਰ ਮੈਂ ਉਸੇ ਉਹਦੇ ਹਿਸਾਬ ਨਾਲ ਮੈਨੇਜ ਕਰਕੇ ਟਾਈਮ 'ਤੇ ਫਿਰ ਮੈਂ ਲਿਖਦਾ ਹਾਂ ਜੀ। ਪਹਿਲਾਂ ਉਹ ਪੰਜਾਬੀ ਵਿੱਚ ਲਿਖਣ ਦੇ ਵਿੱਚ ਅਤੇ ਸ਼ਾਹਮੁਖੀ ਲਿਖਣ 'ਚ ਉਹ ਕਿੰਨਾ ਕੁ ਫਰਕ ਹੈਗਾ ਉਹਦੇ 'ਚ ਕਿਸ ਸਪੀਡ ਉਹੀ ਉੱਦਾਂ ਹੀ ਤੁਸੀਂ ਖਿਆਲ ਆਉਂਦੇ ਆ ਉਹ ਸਪੀਡ ਉਹੀ ਆ? ਥੋੜ੍ਹਾ ਫਰਕ ਹੈਗਾ ਕਿਉਂਕਿ ਆਪਾਂ ਗੁਰਮੁਖੀ ਅਤੇ ਆਪਾਂ ਚੰਗੀ ਤਰ੍ਹਾਂ ਕਿਉਂਕਿ ਉਹ ਸਾਡੇ ਘੁਲੀ ਹੋਈ ਆ ਹੈ ਨਾ ਉਹਦੇ 'ਚ ਸਾਡੀ ਸਪੀਡ ਥੋੜ੍ਹਾ ਜ਼ਿਆਦਾ ਵਾ ਅਤੇ ਜਿਹੜੀ ਸ਼ਾਹਮੁਖੀ ਆ ਉਹਦੇ ਉਹ ਲਿਖਦੇ ਥੋੜ੍ਹਾ ਆਪਾਂ ਘੱਟ ਆ ਉਹਦੇ 'ਚ ਥੋੜ੍ਹਾ ਟਾਈਮ ਲੱਗ ਜਾਂਦਾ ਉਹ ਮਤਲਬ ਇੰਨੀ ਪ੍ਰੈਕਟਿਸ ਜੇ ਜ਼ਿਆਦਾ ਕਰਦੇ ਰਹਾਂਗੇ ਫਿਰ ਉਹਦੇ 'ਚ ਵੀ ਆਪਣਾ ਫਲੋ ਬਣ ਜਾਏਗਾ
बट थोड़ा जा मैं कह सकता हाँ कि फर्क है। उर्दू ते शाहमुखी च किन्ना फर्क है? उर्दू ते शाहमुखी च मतलब लिखण दे विच ते कोई खास फर्क नहीं है क्योंकि जे जड़ा उर्दू लिख लिंदा ते शाहमुखी वो लिख लिंदा, बस एक भाषा का ही है कि आपां पंजाबी जड़ी भाषा वा उनू शाहमुखी ना दिता, एक्चुअली है तो उर्दू ही है, लिखते उर्दू ही हाँ। आप थोड़ा जा जाता है जाती है, हाँ जाता है जाती है, बस बस हाँ जी, जिम्मे आप कह सकते हैं कि हिंदी हिंदी दे विच आपां पंजाबी लिख दिए मोबाइल ते मैसेज भेज दे बिल्कुल, हाँ हाँ जी हाँ एच ए एल ते एच ए आई बिल्कुल बिल्कुल, वो हैगी अंग्रेजी है जी हाँ, लिपि अंग्रेजी है ते बोली जड़ी बोली आपां पंजाबी है, वो लिपि उर्दू रहनी है बिल्कुल जी, लिखत तुहाडी जड़ी पंजाबी पंजाबी बिल्कुल है सेम ही है, ये फर्क है। हाँ जी ये फर्क है बस। कितना क समय लग जांदा जैसे नौजवानों ने तुसी सुनेहा दित्ता ना कि सानू उर्दू भी सीखनी चाहिए ताकि उर्दू सीखने वास्ते कितना समय चाहिए? उर्दू सीखने वास्ते कोई इन्ना खास समा नहीं, देखो तुसी एक साल का सर्टिफिकेट कोर्स मैं जिहड़ा कीता उहदे विच तुसी चंगी तरह उहदी बेसिक्स जिहड़ियां आपां समझ लैंदे सारा कुछ कि जिस तरह आपां उहदे जिहड़े अल्फाबैट्स है वह सारे समझ लिया, तो लिखना किवें शब्द जोड़ जड़ा वा वो कोई मतलब एक साल जड़ा वा एक साल का कोर्स आ, बट जे तुसी मेहनत करो तो तीन चार महीने दे विच वधिया तुसी सीख सकदे हो। कोशिश कीती सी दरअसल पर मैनूं लगदा मैनूं थोड़ा इदां लगा भी जिद्दां पंजाबी विच हर एक अक्षर हैगा आ, ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਕਿਸੇ ਹੋਰ ਭਾਸ਼ਾ ਵਿੱਚ ਵੀ ਬਿਲਕੁਲ ਇਹ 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 ਗੱਲ ਹੈਗੀ ਆ, ਸਾਡੀ ਜਿਹੜੀ ਭਾਸ਼ਾ ਵਾ ਸਾਡੀ ਇਸ ਪੱਖੋਂ ਅਮੀਰ ਆ ਆਪਾਂ ਕਹਿ ਸਕਦੇ ਹਾਂ, ਬਟ ਉਰਦੂ ਦੇ ਵਿੱਚ ਕੁਛ ਲਫ਼ਜ਼ ਇਸ ਤਰ੍ਹਾਂ ਦੇ ਆ ਜੀਮ ਵੀ ਹੈਗਾ ਵਾ, ਜੇ ਵੀ ਹੈਗਾ ਵਾ, ਦੇ ਵੀ ਹੈਗਾ ਆ, ਇਹ ਵੀ ਹੈਗਾ ਆ ਜੀ ਜੀ ਜੀ, ਤੇ ਮੀਨ ਵੀ ਹੈਗਾ ਵਾ ਸੀਨ ਸੀਨ ਉਹਦੇ ਸਵਾਦ ਵੀ ਆ, ਤਿੰਨ ਸੱਸੇ ਹੋ ਗਏ ਹਾਂ ਜੀ ਹਾਂ ਜੀ, ਤੇ ਦੋ ਕੱਕੇ ਹੋਏ ਦੇ ਆ ਗਵਾਫ ਵੀ ਤੇ ਕਾਫ ਵੀ ਆ, ਉਹ ਫਰਕ ਹੈ ਇਹ ਚੀਜ਼ਾਂ ਨੂੰ ਫਿਰ ਕਿੰਨਾ ਇਹਨੂੰ ਕਿੰਨਾ ਟਾਈਮ ਲੱਗਦਾ ਉਹਨੂੰ, ਤੇ ਫਿਰ ਜਿਉਂ ਜਿਉਂ ਤੁਸੀਂ ਲਿਖੀ ਜਾਓਗੇ ਨਾ ਫਿਰ ਤੁਹਾਨੂੰ ਤੁਹਾਡਾ ਫਲੋ ਬਣਦਾ ਹੈ ਕਿ ਇੱਥੇ ਕਾਫ ਪਾਉਣਾ ਕਿ ਕਾਫ ਪਾਉਣਾ, ਹਾਂਜੀ ਉਹ ਫਿਰ ਤੁਹਾਨੂੰ ਲਿਖਣ ਤੇ ਪ੍ਰੈਕਟਿਸ ਦੇ ਨਾਲ ਹੀ ਉਹ ਚੀਜ਼ਾਂ ਸਮਝ ਆਉਂਦੀਆਂ, ਇੱਕ ਇਕਦਮ ਨਹੀਂ ਆਉਂਦੀਆਂ ਉਹਦੇ 'ਚ, ਕਾਫੀ ਥੋੜ੍ਹਾ ਜਿਹਾ ਪ੍ਰੈਕਟਿਸ ਦੀ ਲੋੜ ਹੈ, ਪ੍ਰੈਕਟਿਸ ਕਰਕੇ ਬਿਲਕੁਲ ਜੀ ਬਿਲਕੁਲ ਉਹਨੂੰ ਕਰਾਂਗੇ ਆਪਾਂ ਜੀ ਬਿਲਕੁਲ ਜੀ ਬਿਲਕੁਲ। ਹੋਰ ਭਵਿੱਖ ਦੇ ਵਿੱਚ ਕੀ ਯੋਜਨਾਵਾਂ ਹੈਗੀਆਂ ਨੇ ਤੁਹਾਡੀ ਆਪਣੀ ਲਿਖਤਾਂ ਪ੍ਰਤੀ, ਕਿਸ ਤਰ੍ਹਾਂ ਤੁਸੀਂ ਕੇਵਲ ਪੰਜਾਬੀ ਫਿਲਮਾਂ ਤੱਕ ਜਾਂ ਲੈਂਦੇ ਪੰਜਾਬ ਦੀ ਫਿਲਮਾਂ ਤੱਕ ਸੀਮਤ ਰਹੋਗੇ ਜਾਂ ਜਿਹੜਾ ਪੰਜਾਬੀ ਸੰਗੀਤ ਜਗਤ ਹੈਗਾ ਉਹਦੇ 'ਤੇ ਵੀ ਕੋਈ ਕੰਮ ਕੀਤਾ ਹੈ? ਪੰਜਾਬੀ ਸੰਗੀਤ 'ਤੇ ਵੀ ਕੀਤਾ ਜੀ ਮੈਂ, ਪੰਜਾਬੀ ਸੰਗੀਤ ਦੇ ਵਿੱਚ ਆਪਣੇ ਬਹੁਤ ਹੀ ਸਤਿਕਾਰਿਤ ਜਿਹੜੀ ਸ਼ਖਸੀਅਤਾਂ ਆਈਆਂ ਸੁਰਿੰਦਰ ਕੌਰ ਜੀ ਪ੍ਰਕਾਸ਼ ਕੌਰ ਜੀ ਬਾਰੇ, ਉਸ ਤੋਂ ਬਾਅਦ ਫਿਰ ਮੈਂ ਨਰਿੰਦਰ ਬੀਬਾ ਜੀ ਬਾਰੇ ਲਿਖਿਆ, ਅਤੇ ਉਸ ਤੋਂ ਬਾਅਦ ਉੱਧਰ ਦੀਆਂ ਜਿਹੜੀਆਂ ਸ਼ੌਕ ਆਪਣੇ ਸ਼ੌਕਤ ਅਲੀ ਸਾਹਿਬ ਆ, ਆਲਮ ਲੋਹਾਰ ਸਾਹਿਬ ਹੈਗੇ ਆ, ਅਤੇ ਤੋਫੈਲ ਨਿਆਜੀ ਸਾਹਿਬ, ਉਹਨਾਂ ਦੇ ਬਾਰੇ ਮਤਲਬ ਇਹ ਪੰਜਾਬੀ ਸੰਗੀਤ ਦਾ ਬਾਰੇ ਵੀ, ਤਰਸੀਮ ਜੱਸੜ ਜੀ ਬਾਰੇ ਵੀ ਮੇਰਾ ਆਰਟੀਕਲ ਛਪ ਚੁੱਕਾ ਹੈ, ਉਹਨਾਂ ਦੇ ਫੋਨ ਆਇਆ, ਉਹਨਾਂ ਦੀ ਮੈਨੂੰ ਪਹੁੰਚ ਨਹੀਂ, ਉਹਨਾਂ ਦਾ ਮੈਸੇਜ ਆਇਆ ਸੀਗਾ, ਮੈਂ ਐਕਚੁਅਲੀ ਪਹਿਲਾਂ ਨਾ ਮੈਨੂੰ ਅਖਬਾਰ ਵਾਲੇ ਕਹਿੰਦੇ ਕਿ ਤੁਸੀਂ ਪਹਿਲਾਂ ਇਜਾਜ਼ਤ ਲਓ ਉਹਨਾਂ ਕੋਲੋਂ ਆਰਟੀਕਲ ਲਿਖਣ ਦੀ, ਅਤੇ ਫਿਰ ਤੁਸੀਂ ਜਿਹੜਾ ਵਾ ਉਹ ਤੁਸੀਂ ਲਿਖ ਸਕਦੇ ਜੋ, ਅਤੇ ਫਿਰ ਮੈਂ ਉਹਨਾਂ ਨੂੰ ਲਿਖਤ ਜਿਹੜੀ ਸੀਗੀ ਉਹਨਾਂ ਦੀਆਂ ਮੈਂ ਇੰਟਰਵਿਊ ਸੁਣੀਆਂ ਬਹੁਤ ਜ਼ਿਆਦਾ, ਮਿਲਣ ਦਾ ਤਾਂ ਮੈਨੂੰ ਨਹੀਂ ਮੌਕਾ ਮਿਲਿਆ, ਬਟ ਮੈਂ ਉਹਨਾਂ ਬਾਰੇ ਪੂਰੀ ਇਨਫੋਰਮੇਸ਼ਨ ਜਿਹੜੀ ਸੀਗੀ ਉਹ ਕਲੈਕਟ ਕੀਤੀ, ਫਿਰ ਉਹ ਇਨਫੋਰਮੇਸ਼ਨ ਨੂੰ ਫਿਰ ਮੈਂ ਫੋਨ ਕੀਤਾ ਉਹਨਾਂ ਨੂੰ, ਅਤੇ ਉਹਨਾਂ ਦੀ ਟੀਮ ਆ ਇੱਕ, ਉਹ ਟੀਮ ਨੇ ਫਿਰ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਮੈਂ ਇਸ ਤਰ੍ਹਾਂ ਤਰਸੇਮ ਜੱਸੜ ਜੀ ਬਾਰੇ ਆਰਟੀਕਲ ਲਿਖਿਆ, ਅਤੇ ਉਹ ਕਹਿੰਦੇ ਤੁਸੀਂ, ਉਹਨਾਂ ਨੇ ਫਿਰ ਈਮੇਲ ਮੈਨੂੰ ਭੇਜੀ ਆਪਣੀ, ਈਮੇਲ ਐਡਰੈਸ ਭੇਜ ਕੇ ਫਿਰ ਮੈਂ ਉਹਨਾਂ ਨੂੰ ਲਿਖਤ ਭੇਜੀ, ਫਿਰ ਉਹਨਾਂ ਵੱਲੋਂ ਜਦੋਂ ਜੈਸ ਹੋਈ ਫਿਰ ਮੈਂ ਅਖਬਾਰ ਨੂੰ ਭੇਜੀ ਸੀਗੀ, ਅਤੇ ਉਹ ਫਿਰ ਜਦੋਂ ਛਪ ਗਈ ਫਿਰ ਮੈਂ ਉਹ ਜਿਹੜੀ ਅਖਬਾਰ ਦੀ ਕਟਿੰਗ ਸੀਗੀ ਉਹ ਫਿਰ ਮੈਂ ਉਹਨਾਂ ਨੂੰ ਸੈਂਡ ਕੀਤੀ, ਅਤੇ ਫਿਰ ਉਹਨਾਂ ਨੇ ਮੈਸੇਜ ਕੀਤਾ ਸੀ, ਉਹ ਇੰਨੇ ਨਾਈਸ ਪਰਸਨ ਬਹੁਤ ਨਾਈਸ ਬੰਦੇ ਆ, ਮਤਲਬ ਉਹਨਾਂ ਨੇ ਇਹ ਨਹੀਂ ਕਿਹਾ ਕਿ ਇੱਕ ਮੈਂ ਐਕਚੁਅਲੀ ਮੈਂ ਆਪਣੇ ਆਪ ਨੂੰ ਹਜੇ ਨਵਾਂ ਹੀ ਸਮਝਦਾ, ਕੋਈ ਐਡੀ ਇਹ ਨਹੀਂ ਹੈ ਕਿ ਮੈਂ ਬਹੁਤ ਵੱਡੀ ਸ਼ਖਸੀਅਤ ਬਣ ਚੁੱਕਾ, ਅਤੇ ਉਹਨਾਂ ਨੇ ਦੇਖੋ ਉਹ ਇੰਨਾ ਇੰਨੇ ਨਿਮਰ ਸੁਭਾਅ ਦੇ ਆ, ਇੰਨੇ ਬਹੁਤ ਹੀ ਵਧੀਆ ਤਰੀਕੇ ਨਾਲ ਉਹ ਉਹਨਾਂ ਨੇ ਮਤਲਬ ਕਿ ਅਟੈਂਡ ਕੀਤਾ ਮੈਨੂੰ, ਅਤੇ ਮੈਂ ਪਹਿਲਾਂ ਵੀ ਫੈਨ ਸੀਗਾ ਅਤੇ ਉਸ ਤੋਂ ਬਾਅਦ ਹੁਣ ਮੈਂ ਜ਼ਿਆਦਾ ਉਹਨਾਂ ਦਾ ਫੈਨ ਹੋ ਗਿਆ, ਅਸੀਂ ਦਿਸਦੇ ਕੁਛ ਹੋਰ ਹੁੰਦੇ ਹਾਂ, ਐਕਚੁਅਲੀ ਰੀਅਲ ਸਾਡਾ ਲਾਈਫ 'ਚ ਬੜਾ ਬੜਾ ਫਰਕ ਹੁੰਦਾ ਕਈ ਵਾਰੀ, ਉਹ ਫਰਕ ਤਾਂ ਹੀ ਖਤਮ ਹੁੰਦੀ ਜੇ ਅਸੀਂ ਕਹਿਣੇ ਔਰ ਕਥੇ ਤੇ ਬਿਲਕੁਲ ਜੀ ਬਣ ਜਾਂਦੇ ਹਾਂ ਕਿਤੇ ਨਾ ਕਿਤੇ, ਨਹੀਂ ਉਹਨਾਂ ਨੇ ਬਹੁਤ ਵਧੀਆ ਉਹਨਾਂ ਦਾ ਰਿਸਪੌਂਸ ਸੀਗਾ, ਉਹਨਾਂ ਨੇ ਬੜਾ ਮੈਸੇਜ ਕੀਤਾ, ਉਹ ਮੈਂ ਮੈਸੇਜ ਅਜੇ ਵੀ ਸੰਭਾਲ ਕੇ ਰੱਖਿਆ ਉਹਨਾਂ ਦਾ, ਬਹੁਤ ਵਧੀਆ ਜੀ ਹੋਣਾ ਵੀ ਚਾਹੀਦਾ ਆ। ਔਰ ਜਿਵੇਂ ਇਸ ਵਿਸ਼ੇ 'ਤੇ ਕਦੀ ਕੋਈ ਕਿਤਾਬ ਲਿਖਣ ਦਾ ਵਿਚਾਰ ਬਣਿਆ? ਹਾਂਜੀ ਮੇਰਾ ਐਕਚੁਅਲੀ ਸੀਗਾ ਪਹਿਲਾਂ
हुण वी आ लेंदे पंजाब दे काफ़ी कलाकारां बारे मैं लिख चुका तो उन्हां दी लिखत जिहड़ी आ ना मैं एक किताबी रूप उन्हां नूं देना चाहुंदा कि उहदे विच मुख जोगे पंजाबी जोगे नहीं उह इधर आपां पंजाबी च इधर ले पंजाब लई मैं छपाउणा चाहुंदा ते एक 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 अलग हट के जिहड़े अपने पंजाबी कलाकार आ अपने पंजाब दे जिहड़े कलाकार आ चाहे उह गायक आ जां चाहे उह अपने फिल्मी कलाकार आ क्योंकि पंजाब दे जिहड़े फिल्मी कलाकार आ ਉਹਨਾਂ ਦੇ ਬਾਰੇ ਵੀ ਬੁੱਕਸ ਜਿਹੜੀਆਂ ਨਾ ਉਹ ਬਹੁਤ ਘੱਟ ਸਾਨੂੰ ਮਿਲਦੀਆਂ ਕਈ ਵਾਰ ਮੈਂ ਕਿਤਾਬਾਂ ਦੇ ਜਦੋਂ ਲੱਗਦੇ ਆ ਇੱਥੇ ਮੇਲੇ ਲੱਗਦੇ ਆ ਅਤੇ ਉਹਦੇ 'ਚ ਵੀ ਮੈਂ ਖੋਜਦਾ ਨਾ ਲੱਭਦਾ ਨਾ ਵਾਂ ਕਿ ਕਲਾਕਾਰਾਂ ਬਾਰੇ ਜਾਂ ਫਿਲਮੀ ਕਲਾਕਾਰਾਂ ਬਾਰੇ ਜਿਹੜੀ ਕੋਈ ਗੱਲਬਾਤ ਕਰਦੇ ਆ ਪੰਜਾਬੀ ਖਾਸ ਕਰ ਸਾਡੀ ਪੰਜਾਬੀ ਇੰਡਸਟਰੀ ਦੇ ਬਾਰੇ ਉਹਦੇ ਬਾਰੇ ਬਹੁਤ ਘੱਟ ਲਿਖਿਆ ਜਾਂਦਾ ਅਤੇ ਉਹਦੇ 'ਤੇ ਮੇਰੀਆਂ ਦੋ ਕਿਤਾਬਾਂ ਮਤਲਬ ਮੈਂ ਸਟਾਰਟ ਇੱਕ ਉੱਧਰਲੇ ਪੰਜਾਬ ਦੀ ਇੱਕ ਇੱਧਰਲੇ ਪੰਜਾਬ ਦੀ ਉਹ ਮੈਂ ਛਪਾਉਣਾ ਚਾਹੁੰਦਾ ਅਤੇ ਉਹ ਛੇਤੀ ਮੈਨੂੰ ਲੱਗਦਾ ਕਿ ਮੈਂ ਛਪਾ ਦਿੱਤਾ ਕਿੱਦਾਂ ਦੇਖ ਰਹੇ ਵੈਸੇ ਜਿਹੜਾ ਮਾਹੌਲ ਚੇਂਜ ਹੋ ਰਿਹਾ ਜਿਹੜੀਆਂ ਅੱਜ ਤੋਂ ਪਹਿਲਾਂ ਪੰਜਾਬੀ ਫਿਲਮਾਂ ਬਣਦੀਆਂ ਸੀਗੀਆਂ ਜੈਨ ਤੋਂ ਬਾਅਦ ਜਿਵੇਂ ਹਰਭਜਨ ਮਾਨ ਜੀ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਫਿਰ ਇੱਕ ਬੜਾ ਗੈਪ ਸੀਗਾ ਫਿਰ ਲਾਈਨ ਆਫ ਪੰਜਾਬ ਦਿਲਜੀਤ ਹੁਣ ਦੀ ਆਉਂਦੀ ਹੈ ਉਸ ਤੋਂ ਫਿਰ ਕੈਰੀਅਰ ਜੱਟਾ ਕਮੇਡੀ ਫਿਲਮਾਂ ਦਾ ਰੁਝਾਨ ਤੁਰਦਾ ਹੈ ਉਹਦੇ ਵਿੱਚ ਅਰਦਾਸ ਫਿਲਮ ਆਉਂਦੀ ਹੈ ਹਨਾ ਇਸ ਰੁਝਾਨ ਨੂੰ ਕਿਵੇਂ ਦੇਖ ਰਹੇ ਹੋ ਸਾਰਿਆਂ ਨੂੰ ਅਤੇ ਭਵਿੱਖ ਕਿਵੇਂ ਦੇਖ ਰਹੇ ਹੋ ਪੰਜਾਬੀ ਫਿਲਮ ਇੰਡਸਟਰੀ ਦਾ ਪੰਜਾਬੀ ਫਿਲਮ ਇੰਡਸਟਰੀ ਐਕਚੁਲੀ ਜਿਹੜੇ ਆਪਾਂ ਜੇਕਰ ਸ਼ੁਰੂਆਤੀ ਦੌਰ ਦੇ ਵਿੱਚ ਗੱਲ ਕਰੀਏ 47 ਤੋਂ ਪਹਿਲਾਂ ਕਾਫੀ ਅੱਛੀਆਂ ਫਿਲਮਾਂ ਬਣਦੀਆਂ ਸਾਡੀ ਆਪਣੀ ਇੱਕ ਇੰਡਸਟਰੀ ਸੀਗੀ ਲਾਹੌਰ ਫਿਲਮ ਇੰਡਸਟਰੀ ਉਹ ਫਿਰ ਵੰਡ ਤੋਂ ਬਾਅਦ ਜਦੋਂ ਉਹ ਦੋ ਹਿੱਸਿਆਂ 'ਚ ਡਿਵਾਈਡ ਹੋ ਗਈ ਅਤੇ ਜਦੋਂ ਸਾਡੀ ਜਿਹੜੀ ਇੰਡਸਟਰੀ ਆ ਉਹ ਇੱਕ ਨਾ ਪਰਟੀਕੁਲਰ ਜਿਵੇਂ ਬਾਲੀਵੁੱਡ ਦੀ ਆਪਾਂ ਗੱਲ ਕਰਦੇ ਹਾਂ ਜੇਕਰ ਬਾਲੀਵੁੱਡ ਦਾ ਨਾਂ ਆਉਂਦਾ ਅਤੇ ਬੋਂਬੇ ਦਾ ਨਾਂ ਆਉਂਦਾ ਕਿ ਬੋਂਬੇ 'ਚ ਫਿਲਮਾਂ ਬਣਦੀਆਂ ਅਤੇ ਸਾਡੇ ਪੰਜਾਬ ਨੂੰ ਇੱਕ ਉਹ ਜਿਹੜਿਆ ਨਾ ਉਹ ਦਰਜਾ ਮਿਲਿਆ ਨਹੀਂ ਉਹ ਸ਼ਹਿਰ ਨਹੀਂ ਮਿਲਿਆ ਅਸੀਂ ਕਹਿ ਸਕਦੇ ਹਾਂ ਕਿ ਜਿੱਥੇ ਸਟੂਡੀਓ ਹੋਣ ਸਾਡੇ ਹੈ ਨਾ ਜਿੱਥੇ ਸਾਰਾ ਕੁਝ ਅਵੇਲੇਬਲ ਹੋਵੇ ਉਸ ਪੱਖੋਂ ਸਾਡੀ ਇੰਡਸਟਰੀ ਥੋੜ੍ਹੀ ਜਿਹੀ ਜਿਹੜੀ ਆ ਉਹ ਪਿੱਛੇ ਰਹਿ ਗਈ ਜਿਹਦੇ ਕਰਕੇ ਸਾਡੀ ਫਿਲਮ ਇੰਡਸਟਰੀ ਜਿਹੜੀ ਆ ਉਹ ਹੋਰ ਵੀ ਕਈ ਕਾਰਨ ਆ ਉਹਦੇ ਵਿੱਚ ਇਹ ਆ ਕਿ ਗਰੋ ਕੀਤਾ ਕਈ ਫਿਲਮਾਂ ਵਿੱਚ ਕਈ ਦੌਰ ਇਸ ਤਰ੍ਹਾਂ ਦਾ ਆਇਆ ਕਿ ਫਿਲਮਾਂ ਜਿਹੜੀਆਂ ਚੰਗੀਆਂ ਨਹੀਂ ਬਣੀਆਂ ਪਰ ਕਈ ਜਿਵੇਂ ਹੁਣ ਆਪਾਂ 69 ਦੀ ਗੱਲ ਕਰਦੇ ਹਾਂ ਨਾਨਕ ਨਾਮ ਦਾ ਹਾਜ ਹੈ ਉਸ ਤੋਂ ਬਾਅਦ ਧਾਰਮਿਕ ਫਿਲਮਾਂ ਦਾ ਦੌਰ ਸ਼ੁਰੂ ਹੋਇਆ ਬਹੁਤ ਹੀ ਸੋਹਣੀਆਂ ਫਿਲਮਾਂ ਬਣਦੀਆਂ ਰਹੀਆਂ ਫਿਰ 80 ਤੋਂ ਬਾਅਦ ਵਰਿੰਦਰ ਜੀ ਦੀ ਦੌਰ ਉਹ ਵੀ ਅੱਛੀਆਂ ਫਿਲਮਾਂ ਸੀਗੀਆਂ 90 ਦਾ ਦੌਰ ਆਇਆ ਉਹਦੇ 'ਚ ਥੋੜ੍ਹਾ ਜਿਹਾ ਸਾਡਾ ਜਿਹੜਾ ਫਿਲਮ ਇੰਡਸਟਰੀ ਬਹੁਤ ਕਾਫੀ ਪਿੱਛੇ ਚੱਲ ਗਈ ਬਟ ਜਦੋਂ ਤੁਸੀਂ ਜੀ ਆਇਆਂ ਦੀ ਗੱਲ ਕੀਤੀ ਜੀ ਆਇਆਂ ਤੋਂ ਬਾਅਦ ਜਿਹੜੀ ਸਾਡੀ ਫਿਲਮ ਇੰਡਸਟਰੀ ਨੇ ਕਾਫੀ ਗਰੋ ਕੀਤਾ ਉਸ ਤੋਂ ਬਾਅਦ ਜਿਹੜੀਆਂ ਵਧੀਆ ਫਿਲਮਾਂ ਬਣੀਆਂ ਸ਼ੁਰੀਆਂ ਦਲਜੀਤ ਜੀ ਦੀਆਂ ਫਿਲਮਾਂ ਬਹੁਤ ਖੂਬਸੂਰਤ ਉਹਨਾਂ ਦੀਆਂ ਬਣੀਆਂ ਅਤੇ ਕੈਰੀ ਔਨ ਜੱਟਾ ਜਿਵੇਂ ਅਰਦਾਸ ਫਿਲਮ ਬਹੁਤ ਅੱਛੀ ਆ ਅਤੇ ਕਾਫੀ ਮਤਲਬ ਕਹਿ ਸਕਦੇ ਹਾਂ ਕਿ ਹੁਣ ਫਿਲਮ ਇੰਡਸਟਰੀ ਦਾ ਵਧੀਆ ਦੌਰ ਚੱਲ ਰਿਹਾ ਫਿਲਮ ਇੰਡਸਟਰੀ ਹੁਣ ਵੀ ਸੰਘਰਸ਼ ਹੀ ਕਰ ਰਹੀ ਹੈ ਸਾਡੀ ਜਿਹੜੀ ਫਿਲਮ ਇੰਡਸਟਰੀ ਹੈ ਨਾ ਜੇ ਆਪਾਂ ਗੱਲ ਕਰੀਏ ਤੇ ਕਿਉਂਕਿ ਸਾਡਾ ਪੰਜਾਬ ਦਾ ਜਿਹੜਾ ਇੱਕ ਸਾਡਾ ਖਿੱਤਾ ਵਾ ਏ ਇੱਕ ਤੇ ਇਹਦਾ ਮਤਲਬ ਛੋਟਾ ਕਹਿ ਸਕਦੇ ਹਾਂ ਆਪਾਂ ਹਨਾ ਅਤੇ ਉਹਦੇ ਕਰਕੇ ਜਿਹੜਾ ਵਾ ਉਹ ਸਾਡੀ ਫਿਲਮ ਇੰਡਸਟਰੀ ਦਾ ਬਜਟ ਵੀ ਉਨਾ ਕੁ ਹੁੰਦਾ ਘੱਟ ਹੁੰਦਾ ਉਹ ਥੋੜ੍ਹਾ ਜਿਹਾ ਇਫੈਕਟ ਪੈ ਜਾਂਦਾ ਬਾਕੀ ਕੰਟੈਂਟ ਦੇ ਵਿੱਚ ਵੀ ਕਈ ਵਾਰ ਜੇ ਕਮੇਡੀ ਫਿਲਮ ਸ਼ੁਰੂ ਹੋ ਗਈ ਤਾਂ ਸਾਰੇ ਕਮੇਡੀ ਸ਼ੁਰੂ ਕਰ ਦਿੰਦੇ ਆ ਮਤਲਬ ਇਹਦੇ ਵਿੱਚ ਥੋੜ੍ਹਾ ਜਿਹਾ ਸੋਚ ਸਮਝ ਕੇ ਆਪਾਂ ਜੇਕਰ ਫਿਲਮਾਂ ਅੱਛੀਆਂ ਬਣਾਈਏ ਅਤੇ ਫਿਲਮ ਇੰਡਸਟਰੀ ਦਾ ਜਿਹੜਾ ਭਵਿੱਖ ਆ ਬਹੁਤ ਵਧੀਆ ਵਾ ਅਤੇ ਮੈਂ ਤਾਂ ਉਦੋਂ ਵੀ ਫਿਲਮਾਂ ਵੇਖਦਾ ਰਿਹਾ ਵਾਂ ਕਿ ਜਦੋਂ ਕੋਈ ਵੀ ਨਹੀਂ ਵੇਖਦਾ ਮੇਰਾ ਇੰਨਾ ਮਤਲਬ ਸ਼ੌਂਕ ਸੀਗਾ ਕਿ ਮੈਂ ਜਾ ਕੇ ਫਿਲਮ ਮਤਲਬ ਇਸ ਤਰ੍ਹਾਂ ਸੀਗਾ ਕਿ ਫਿਲਮ ਦੇਖਣੀ ਦੇਖਣੀ ਆ ਪੰਜਾਬੀ ਫਿਲਮ ਆ ਇਹ ਸਮਝ ਕੇ ਮੈਂ ਫਿਲਮ ਮਤਲਬ ਦੇਖਦਾ ਸੀਗਾ ਬਹੁਤ ਵਧੀਆ ਜੀ ਬਿਲਕੁਲ ਔਰ ਲਗਾਤਾਰ ਫਿਲਮਾਂ ਦੇਖਣੀਆਂ ਫਿਲਮਾਂ ਨੂੰ ਰਿਵਿਊ ਕਰਨਾ ਉਹਦੇ ਕੈਰੈਕਟਰਸ ਦੇ ਬਾਰੇ ਲਿਖਣਾ ਇਹ ਬੜੇ ਇੱਕ ਜ਼ਿੰਮੇਵਾਰੀ ਵਾਲਾ ਕੰਮ ਵੀ ਹੁੰਦਾ ਆ ਸੋ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਦਰ 'ਤੇ ਵੀ ਇਸੇ ਤਰ੍ਹਾਂ ਤੁਹਾਡੀ ਕਲਮ ਜਿਹੜੀ ਹੈ ਚੱਲਦੀ ਰਹੇ ਔਰ ਨਿਰਪੱਖਤਾ ਦੇ ਨਾਲ ਜੋ ਸਹੀ ਹੈ ਉਹਨੂੰ ਜਿਹੜਾ ਬਿਆਨ ਕਰਦੀ ਰਹੇ ਔਰ ਜਿੱਥੇ ਖਾਮੀਆਂ ਨੇ ਉਹਦੀ ਜਿਹੜੀ ਯੋਗ ਆਲੋਚਨਾ ਜਿਹੜੀ ਹੈ ਨਾ ਉਹ ਵੀ ਬੜੀ ਜ਼ਰੂਰੀ ਬਿਲਕੁਲ ਜੀ ਨਾਲ ਦੀ ਨਾਲ ਜਿਹੜੀ ਹੈ ਕਲਮ ਦੀ ਰਾਹੀਂ ਕਲਮ ਉਲਾਰੂ ਨਾ ਹੋਵੇ ਔਰ ਇਸੇ ਤਰ੍ਹਾਂ ਪਰਮਾਤਮਾ ਅੱਗੇ ਅਰਦਾਸ ਕਰ ਤੁਸੀਂ ਚੜ੍ਹਦੇ ਕਲ ਦੇ ਨਾਲ ਆਪਣੇ ਜਿਹੜਾ ਇਸ ਖੇਤਰ ਦੇ ਵਿੱਚ ਕਾਮਯਾਬੀ ਹਾਸਲ ਕਰੋ ਅਤੇ ਤੁਹਾਡੀਆਂ ਨਵੀਆਂ ਛਪਣ ਵਾਲੀਆਂ ਆਉਣ ਵਾਲੀਆਂ ਕਿਤਾਬਾਂ ਦੇ ਵਾਸਤੇ ਬਹੁਤ ਬਹੁਤ ਮੁਬਾਰਕਾਂ ਨੇ ਸਾਡੇ ਵੱਲੋਂ ਅਤੇ ਬਹੁਤ ਬਹੁਤ ਸ਼ੁਕਰੀਆ ਬਹੁਤ ਧੰਨਵਾਦ ਕਿ ਤੁਸੀਂ ਸਮਾਂ ਕੱਢਿਆ ਔਰ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਜੀ ਬਹੁਤ ਸ਼ੁਕਰੀਆ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਜੀ ਧੰਨਵਾਦ ਸੋ ਇਹ ਸਨ ਜੀ ਅੰਗਰੇਜ਼ ਸਿੰਘ ਵਿਰਦੀ ਜੀ ਜੋ ਲਗਾਤਾਰ ਆਪਣੀ ਕਲਮ ਦੇ ਰਾਹੀਂ ਮਨੋਰੰਜਕ ਸਾਹਿਤ ਜਿਹਦੇ ਵਿੱਚ ਲਹਿੰਦੇ ਪੰਜਾਬ ਦੀ ਗੱਲ ਹੈ ਚੜ੍ਹਦੇ ਪੰਜਾਬ ਦੀ ਗੱਲ ਹੈ ਫਿਲਮ ਇੰਡਸਟਰੀ ਦੀ ਗੱਲ ਹੈ ਜਿੱਥੇ ਸਾਹਿਤ ਸੰਗੀਤ ਜਗਤ ਦੀ ਗੱਲ ਹੈ
और इन्होंने गलों को साहित्य का रूप देकर वो साढ़े तक पहुँचाते हैं। तो आने वाले समय में किताबों के राही जी शाहमुखी और पंजाबी माँ बोली के दोनों पंजाबों के एक सांझ पैदा करने का यत्न भी जोड़ा भविख में कर रहे हैं। असं उस भविख के वास्ते इन्हों जो शुभ इच्छावान देने। सो मिलते हैं जी अगले एपीसोड के एक होर अजीम शख्सियत के नाल। तद तक लई मैनू दिओ इजाजत। सत श्री अकाल।